ਸਾਡੇ ਜਿਹੜੇ ਜ਼ਿਮੀਂਦਾਰ ਨੇ ਸੋਚਦੇ ਪਏ ਨੇ ਗੰਦਮ ਦੀ ਕਟਾਈ ਵਾਢਿਆਂ ਤੋਂ ਕਰਾਈਏ ਜਾਂ ਹਾਰਵੈਸਟਰ ਮਸ਼ੀਨ ਤੋਂ ਕਰਵਾਈਏ। ਅਗਰ ਤੁਹਾਡੇ ਇਲਾਕੇ 'ਚ ਵਾਢੇ ਹੈਗੇ ਨੇ ਫਿਰ ਤੁਸੀਂ ਵਾਢਿਆਂ ਨੂੰ ਪਹਿਲੀ ਤਰਜੀਹ ਦੇਣੀ ਹੈ, ਕਿਉਂਕਿ ਉਹਨਾਂ ਨੇ ਆਪਣੇ ਸਾਲ ਦੇ ਦਾਣੇ ਬਣਾਉਣੇ ਹੁੰਦੇ ਨੇ। ਇਹ ਗਲਤੀ ਬਿਲਕੁਲ ਨਾ ਕਰਿਆ ਜੇ ਕਿ ਅਸੀਂ ਵਾਢਿਆਂ ਤੋਂ ਗੰਦਮ ਨਹੀਂ ਵਢਾਉਣੀ, ਸੀ ਮਸ਼ੀਨ ਤੋਂ ਵਢਾਉਣੀ ਹੈ, ਕਿਉਂਕਿ ਉਹਨਾਂ ਬੜੀਆਂ ਉਮੀਦਾਂ ਲਾਈਆਂ ਹੁੰਦੀਆਂ ਨੇ। ਤੇ ਇਹ ਕੰਮ ਗਲਤੀ ਨਾ ਕਰਿਆ ਜੇ, ਆਪਣੀ ਗੰਦਮ ਵਾਢੇ ਤੋਂ ਵਢਾਇਆ ਜੇ ਤਰਜੀਹ ਦਿਆ ਜੇ। ਉੱਥੇ ਤੁਸੀਂ ਹਾਰਵੈਸਟਰ ਮਸ਼ੀਨ ਲਾਣੀ ਹੈ ਜਿੱਥੇ ਤੁਹਾਡੇ ਵਾਢੇ ਨਾ ਲੱਭਣ ਤੇ ਵਾਢਿਆਂ ਜਿੱਥੇ ਕਮੀ ਹੋਵੇ। ਇਹ ਕੰਮ ਬਿਲਕੁਲ ਨਾ ਕਰਿਆ ਜੇ, ਤਰਜੀਹ ਸਭ ਤੋਂ ਪਹਿਲਾਂ ਵਾਢਿਆਂ ਦੇ ਆ ਜੇ, ਕਿਉਂਕਿ ਸਾਲ ਦੇ ਨਾਲ ਰੋਜ਼ੀ ਹੈ, ਦਾਣੇ ਬਣਾਉਣੇ ਹੁੰਦੇ ਨੇ ਖਾਣ ਦੇ।